जिहड़े तीजे विश्व युद्ध यानी कि जिहड़ी तीजी वर्ल्ड वार तो असीं डरते हाँ, रब ना करे भी कितें उह शुरू हो जावे। असीं नहीं चाहुंदे कि अजिहा होवे, पर मन लो जेकर अजिहा हो जांदा है तां उस समें पूरी दुनिया नूं अग ते बरूद ने चारे पासिओं घेर लिया होवेगा, जिथे बाकी सारी दुनिया मच रही होवेगी, जल रही होवेगी, यानी कि उन्हां दे विच तबाही हो रही होवेगी। अजिहे माहौल दे विच चार देश अजिहे होणगे जिन्हां दे उत्ते तीजी वर्ल्ड वार दा किसे भी तरहां दा कोई भी असर नहीं पवेगा, ते चारे देश पूरी दुनिया दे विच सब तों ज्यादा सेफ देश ने जेकर वर्ल्ड वार लगदी है। अज मैं तुहानूं इही चार देशों बारे दसूंगा, तो जुड़े रहो मेरे नाल। मैं तुहाडा होस्ट जसप्रीत सिंह, तुसीं देख रहे हो जो टीवी। दुनिया की सब तो सेफ कंट्रियां दे विच पहले नंबर ते आउंदा है स्विट्जरलैंड। स्विट्जरलैंड फ्रांस, जर्मनी, इटली ते आस्ट्रिया दे नाल चारे पासियां तों घिरिया होया है। स्विट्जरलैंड एक छोटा जिहा देश है ते इह देश लैंडलॉक कंट्री है। स्विट्जरलैंड दुनिया का सब तो ज्यादा न्यूट्रल देश है। इस देश ने पिछले 200 सालां दे विच एक भी जंग नहीं लड़ी। इसने अपनी आखिरी जंग 1815 दे विच नपोलियन दे खिलाफ लड़ी सी। यूरप च होण दे बावजूद भी स्विट्जरलैंड ना तो यूरोपियन यूनियन का मैंबर है ते ना ही इह नाटो का हिस्सा है। स्विट्जरलैंड वर्ल्ड वार 3 दे विच इन्ना ज्यादा सुरक्षित इस कारण होवेगा क्योंकि इसकी भूगोलिक स्थिति ही कुछ अजिही है। स्विट्जरलैंड नूं जेकर असीं तीन हिस्सों दे विच वंडीए तां इसके साउथ दे विच हन स्विस ऐप्स, एक बहुत वड्डी पहाड़ी श्रृंखला है जिवें कि इंडिया दे विच हिमालिया है। उस तरह ही यह वड्डे वड्डे पर्वत स्विट्जरलैंड नूं इटली ते आस्ट्रिया तों अलग करदे ने। इसके वैसट ते साउथ दे विच जूरा माउंटेन रेंज है जिहड़ी इस नूं फ्रांस तों अलग करदी है, ते इसके बिलकुल विचकार है स्विस प्लेटो। इत्थे ही स्विट्जरलैंड दी सब तों ज्यादा आबादी रहिंदी है। स्विट्जरलैंड दे विच सारा कुछ कुदरती नहीं कि इन्हां दी आबादी बिल्कुल विचकार रहती है, बल्कि इन्होंने शुरू तो ही एक प्लान के जरिए अजिहा किया है। इस प्लान का नाम है द नैशनल रीडआउट। इस प्लान के अनुसार मान लो कि स्विट्जरलैंड दे विच कोई जंग लग जाती है तो यह स्विस आर्मी सारा शहर नूं छड्ड के साउथ दे विच अल्पाइन दे विच चलिया जाणगियां। इन्हां पहाड़ों दे विच स्विट्जरलैंड ने 26,000 बंकर, एंटी एयरक्राफ्ट गन ते मशीन गन लगाईआं होईआं ने। यह बंकर इस तरह के नाल बनाए गए ने कि कोई भी आसमान तो इन्हां बंकरां नूं देख ही नहीं सकता, ते जमीन तो इन्हां बंकरां दे उपर हमला करना लगभग नामुमकिन है। इस तों बिना स्विट्जर ਲੈਂਡ ਦੇ ਵਿੱਚ ਰੋਡ, ਪੁਲ ਤੇ ਸੁਰੰਗਾਂ ਨੂੰ ਇਸ ਤਰ੍ਹਾਂ ਦੇ ਨਾਲ ਡਿਜ਼ਾਈਨ ਕੀਤਾ ਗਿਆ ਹੈ ਕਿ ਕਿਸੇ ਵੀ ਤਰ੍ਹਾਂ ਦਾ ਹਮਲਾ ਹੋਣ ਦੀ ਸੂਰਤ ਦੇ ਵਿੱਚ ਸਿਰਫ ਰਿਮੋਟ ਦੇ ਇੱਕ ਬਟਨ ਤੋਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਉਡਾਇਆ ਜਾ ਸਕਦਾ ਹੈ। ਇਸ ਤਰ੍ਹਾਂ ਦੇ ਨਾਲ ਕਿਸੇ ਬਾਹਰੀ ਆਰਮੀ ਦਾ ਸਵਿਟਜ਼ਰਲੈਂਡ ਦੇ ਅੰਦਰ ਦਾਖਲ ਹੋਣਾ ਕਾਫੀ ਜ਼ਿਆਦਾ ਮੁਸ਼ਕਲ ਹੋ ਜਾਵੇਗਾ। ਦੂਜੀ ਚੀਜ਼ ਜਿਹੜੀ ਸਵਿਟਜ਼ਰਲੈਂਡ ਨੂੰ ਇੰਨਾ ਜ਼ਿਆਦਾ ਸੇਫ ਬਣਾਉਂਦੀ ਹੈ ਉਹ ਇਹ ਹੈ ਕਿ ਸਵਿਟਜ਼ਰਲੈਂਡ ਦੁਨੀਆ ਦਾ ਇਕਲੌਤਾ ਅਜਿਹਾ ਦੇਸ਼ ਹੈ ਜਿਸ ਦੇ ਕੋਲ ਇੰਨੇ ਜ਼ਿਆਦਾ ਨਿਊਕਲੀਅਰ ਬੰਕਰ ਨੇ ਜਿਸ ਦੇ ਵਿੱਚ ਉਹ ਆਪਣੀ ਸਾਰੀ ਆਬਾਦੀ ਨੂੰ ਬਿਠਾ ਸਕਦਾ ਹੈ। ਇਸ ਤਰ੍ਹਾਂ ਸਵਿਟਜ਼ਰਲੈਂਡ ਆਪਣੀ ਸਾਰੀ ਆਬਾਦੀ ਨੂੰ ਨਿਊਕਲੀਅਰ ਹਮਲੇ ਦੇ ਵਿੱਚੋਂ ਬਚਾ ਲਵੇਗਾ। 1978 ਤੋਂ ਬਾਅਦ ਸਵਿਟਜ਼ਰਲੈਂਡ ਦੇ ਵਿੱਚ ਕਾਨੂੰਨ ਬਣ ਗਿਆ ਹੈ ਕਿ ਇੱਥੇ ਜਿਹੜੀ ਨਵੀਂ ਬਿਲਡਿੰਗ ਦੀ ਉਸਾਰੀ ਹੋਵੇਗੀ ਉਸ ਦੇ ਵਿੱਚ ਨਿਊਕਲੀਅਰ ਬੰਕਰ ਬਣਾਉਣਾ ਲਾਜ਼ਮੀ ਹੈ। ਸਵਿਟਜ਼ਰਲੈਂਡ ਆਪਣੇ ਨਿਊਕਲੀਅਰ ਬੰਕਰ ਦੇ ਵਿੱਚ ਆਪਣੀ ਤਾਂ ਸਾਰੀ ਆਬਾਦੀ ਨੂੰ ਰੱਖ ਹੀ ਸਕਦਾ ਹੈ, ਬਲਕਿ 14% ਹੋਰ ਲੋਕਾਂ ਨੂੰ ਵੀ ਆਪਣੇ ਇਹਨਾਂ ਬੰਕਰਾਂ ਦੇ ਵਿੱਚ ਜਗ੍ਹਾ ਦੇ ਸਕਦਾ ਹੈ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਨਿਊਕਲੀਅਰ ਵਾਰ ਵੀ ਜਾਂ ਪਰਮਾਣੂ ਵਾਰ ਵੀ ਸਵਿਟਜ਼ਰਲੈਂਡ ਦਾ ਕੁਝ ਵੀ ਨਹੀਂ ਕਰ ਸਕਦੀ। ਦੁਨੀਆ ਦੇ ਸਭ ਤੋਂ ਸੁਰੱਖਿਅਤ ਦੇਸ਼ਾਂ ਦੀ ਲਿਸਟ ਦੇ ਵਿੱਚ ਨੰਬਰ 2 ਤੇ ਆਉਂਦਾ ਹੈ ਜੀ ਫਿਜੀ। ਸਾਊਥ ਪੈਸੀਫਿਕ ਓਸ਼ੀਅਨ ਦੇ ਵਿੱਚ ਆਸਟ੍ਰੇਲੀਆ ਤੋਂ 1700 ਮੀਲ ਦੂਰ ਇਹ ਹੈ ਜੀ ਪੈਸੀਫਿਕ ਓਸ਼ੀਅਨ ਦਾ ਸਭ ਤੋਂ ਡਿਵੈਲਪ ਆਈਲੈਂਡ। ਇੱਥੋਂ ਦੇ ਬੀਚ ਬਹੁਤ ਜ਼ਿਆਦਾ ਸੋਹਣੇ ਨੇ ਤੇ ਇੱਥੇ ਸਮੁੰਦਰੀ ਖੁਰਾਕ ਦੀ ਕੋਈ ਕਮੀ ਨਹੀਂ ਹੈ। ਫਿਜੀ ਦੇਸ਼ ਦੇ ਕੋਲ ਕਿਸੇ ਵੀ ਤਰ੍ਹਾਂ ਦੀ ਕੋਈ ਲੜਾਈ ਤੋਂ ਬਚਣ ਲਈ ਕੋਈ ਪਲਾਨ ਜਾਂ ਪ੍ਰਬੰਧ ਬਿਲਕੁਲ ਵੀ ਨਹੀਂ ਹੈ। ਫਿਜੀ ਦੇ ਕੋਲ ਜਿਹੜੀ ਆਰਮੀ ਹੈ ਉਸ ਦੀ ਸੰਖਿਆ ਸਿਰਫ 6,000 ਹੈ। ਬਾਕੀ ਜਿਹੜੀ ਚੀਜ਼ ਫਿਜੀ ਨੂੰ ਸੇਫ ਬਣਾਉਂਦੀ ਹੈ ਉਹ ਹੈ ਇਸ ਦੀ ਲੋਕੇਸ਼ਨ। ਅਮਰੀਕਾ, ਯੂਰਪ ਤੇ ਅਫਰੀਕਾ ਵਗੈਰਾ ਤੋਂ ਇਹ ਦੂਰ ਹੈ ਤੇ ਬਾਕੀ ਦੁਨੀਆ ਦੇ ਵਿੱਚ ਹੋਣ ਵਾਲੀ ਜੰਗ ਦਾ ਅਸਰ ਇਸ ਤੱਕ ਪਹੁੰਚੇਗਾ ਹੀ ਨਹੀਂ। ਮੰਨ ਲਓ ਵੀ ਕਿਤੇ ਆਸਟ੍ਰੇਲੀਆ ਦੇ ਉੱਪਰ ਵੀ ਹਮਲਾ ਹੋ ਜਾਂਦਾ ਹੈ ਤਾਂ ਵੀ ਇੱਥੋਂ ਫਿਜੀ ਇੰਨਾ ਜ਼ਿਆਦਾ ਦੂਰ ਹੈ ਕਿ ਸਮੁੰਦਰੀ ਰਸਤੇ ਰਾਹੀਂ ਉਸ ਤੇ ਹਮਲਾ ਕਰਨਾ ਲਗਭਗ ਨਾਮੁਮਕਿਨ ਹੈ, ਕਿਉਂਕਿ ਫਿਜੀ ਦੇਸ਼ ਦੇ ਆਸ-ਪਾਸ 300 ਹੋਰ ਆਈਲੈਂਡ ਨੇ ਜਿੱਥੇ ਇਹਨਾਂ ਦੀ ਆਰਮੀ ਮੌਜੂਦ ਰਹਿੰਦੀ ਹੈ, ਤੇ ਇੰਨੇ ਸਾਰੇ ਆਈਲੈਂਡ ਨੂੰ ਕ੍ਰੋਸ ਕਰਕੇ ਇਹਨਾਂ ਤੱਕ ਪਹੁੰਚਣਾ ਕਾਫੀ ਔਖਾ ਕੰਮ ਹੈ। ਫਿਜੀ ਦੇਸ਼ ਦੀ ਇਕਨੋਮੀ ਚੱਲਦੀ ਹੈ ਟੂਰਿਜ਼ਮ ਅਤੇ ਖੇਤੀਬਾੜੀ ਤੋਂ। ਮੰਨ ਲਓ ਕਿਤੇ ਵਰਲਡ ਵਾਰ ਲੱਗ ਜਾਂਦੀ ਹੈ ਤਾਂ ਇੱਥੇ ਟੂਰਿਜ਼ਮ ਆਉਣਾ ਬੰਦ ਹੋ ਜਾਂਦਾ ਹੈ, ਤਾਂ ਫਿਜੀ ਦੇਸ਼ ਕੋਲ ਖੇਤੀਬਾੜੀ ਕਰਨ ਲਈ ਬਹੁਤ ਜ਼ਿਆਦਾ ਜ਼ਮੀਨ ਹੈ ਤੇ ਇਸ ਦੇ ਕੋਲ ਸਮੁੰਦਰੀ ਖਾਣੇ ਦੀ ਭਰਮਾਰ ਹੈ, ਜਿਸ ਕਾਰਨ ਇੱਥੇ ਰਹਿਣ ਵਾਲੇ ਲੋਕਾਂ ਨੂੰ ਕੋਈ ਜ਼ਿਆਦਾ ਦਿੱਕਤ ਨਹੀਂ ਆਵੇਗੀ। ਤੀਜੇ ਨੰਬਰ ਤੇ ਸਭ ਤੋਂ ਸੇਫ ਦੇਸ਼ਾਂ ਦੀ ਲਿਸਟ ਦੇ ਵਿੱਚ ਆਉਂਦਾ ਹੈ ਜੀ ਨਿਊਜ਼ੀਲੈਂਡ। ਫਿਜੀ ਤੋਂ ਅੱਗੇ ਜਾ ਕੇ ਆ ਜਾਂਦਾ ਹੈ ਜੀ ਨਿਊਜ਼ੀਲੈਂਡ, ਜਿਹੜਾ ਕਿ ਗਲੋਬਲ ਪੀਸ ਇੰਡੈਕਸ ਦੇ ਵਿੱਚ ਦੂਜਾ ਸਭ ਤੋਂ ਪੀਸਫੁਲ ਯਾਨੀ ਕਿ ਦੂਜਾ ਸਭ ਤੋਂ ਸ਼ਾਂਤ ਦੇਸ਼ ਹੈ ਤੇ 10ਵਾਂ ਸਭ ਤੋਂ ਖੁਸ਼ਹਾਲ ਦੇਸ਼ ਹੈ। ਪਰ ਇਸ ਦੇ ਵਰਲਡ ਵਾਰ 3 ਦੇ ਵਿੱਚ ਸੇਫ ਰਹਿਣ ਦੀ ਅਸਲ ਵਜ੍ਹਾ ਇਸ ਦੀ ਲੋਕੇਸ਼ਨ ਹੈ, ਤੇ ਨਿਊਜ਼ੀਲੈਂਡ ਦੇ ਵਿੱਚ ਜੀਓਪੋਲੀਟੀਕਲ ਪਾਲਿਸੀ ਅਤੇ ਇੱਥੇ ਕੁਦਰਤੀ ਸਾਧਨਾਂ ਦੀ ਬਹੁਤ ਜ਼ਿਆਦਾ ਭਰਮਾਰ ਹੈ। ਲੋਕੇਸ਼ਨ ਦੀ ਗੱਲ ਕਰੀਏ ਤਾਂ ਨਿਊਜ਼ੀਲੈਂਡ ਫਿਜੀ ਤੋਂ ਵੀ 1600 ਮੀਲ ਸਾਊਥ ਦੇ ਵਿੱਚ ਹੈ। ਸੌਖੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਵਰਲਡ ਵਾਰ ਦੀ ਲੜਾਈ ਤੋਂ ਕਿਤੇ ਜ਼ਿਆਦਾ ਦੂਰ ਹੈ। ਨਿਊਜ਼ੀਲੈਂਡ ਦੇ ਸਾਊਥ ਦੇ ਵਿੱਚ ਸਰਕਨ ਐਲਪਸ ਦੀ ਮਾਊਂਟਨ ਰੇਂਜ ਹੈ ਜਿਹੜੀ ਕਿ ਹਿਮਾਲਿਆ ਵਾਂਗੂ ਇਸ ਦੀ ਰਾਖੀ ਕਰਦੀ ਹੈ, ਤੇ ਨਿਊਜ਼ੀਲੈਂਡ ਦਾ ਕਿਸੇ ਦੇਸ਼ ਦੇ ਨਾਲ ਕੋਈ ਰੌਲਾ
ਸੰਭਾਵਨਾ ਵੀ ਨਹੀਂ ਹੈ ਕਿ ਉਹ ਇੰਨੀ ਦੂਰ ਚੱਲ ਕੇ ਇਸ ਤੇ ਸਪੈਸ਼ਲ ਅਟੈਕ ਕਰਨ ਆਵੇ ਤੇ ਦੁਨੀਆ ਦੇ ਸੇਫ ਦੇਸ਼ਾਂ ਦੀ ਲਿਸਟ ਦੇ ਵਿੱਚ ਆਖਰੀ ਨੰਬਰ ਤੇ ਆਉਂਦਾ ਹੈ ਜੀ ਆਈਸਲੈਂਡ। ਯੂਕੇ ਤੇ ਯੂਰਪ ਤੋਂ 1000 ਮੀਲ ਦੂਰ ਹੈ ਇਹ ਦੇਸ਼ ਆਈਸਲੈਂਡ। ਇਹ ਦੇਸ਼ ਕੁਦਰਤੀ ਸਾਧਨਾਂ ਤੇ ਖੂਬਸੂਰਤ ਸਿਨਰੀਆਂ ਦੇ ਨਾਲ ਭਰਿਆ ਪਿਆ ਹੈ। ਇਹ ਅਟਲਾਂਟਿਕ ਓਸ਼ੀਅਨ ਦਾ ਦੂਜਾ ਸਭ ਤੋਂ ਵੱਡਾ ਆਈਲੈਂਡ ਹੈ। ਆਈਸਲੈਂਡ ਦੀਆਂ ਦੋ ਚੀਜ਼ਾਂ ਕਿਸੇ ਵੀ ਤਰ੍ਹਾਂ ਦੀ ਵਾਰ ਜਾਂ ਕਹੀਏ ਜੰਗ ਦੀ ਸੂਰਤ ਦੇ ਵਿੱਚ ਇਸ ਨੂੰ ਸੇਫ ਰੱਖਣਗੀਆਂ। ਪਹਿਲੀ ਚੀਜ਼ ਹੈ ਜੀ ਇਸ ਦੀ ਲੋਕੇਸ਼ਨ। ਇਹ ਯੂਕੇ ਤੇ ਯੂਰਪ ਤੋਂ ਇੰਨਾ ਦੂਰ ਹੈ ਕਿ ਇਸ ਦੇ ਉੱਪਰ ਕਿਸੇ ਵੀ ਦੇਸ਼ ਦਾ ਧਿਆਨ ਹੀ ਨਹੀਂ ਜਾਵੇਗਾ। ਤੇ ਦੂਜੀ ਚੀਜ਼ ਜਿਹੜੀ ਇਸ ਨੂੰ ਪੂਰੀ ਦੁਨੀਆ ਤੋਂ ਸੇਫ ਰੱਖੇਗੀ ਉਹ ਇਹ ਹੈ ਕਿ ਇਹ ਆਪਣੀ 100% એનર્ਜੀ ਜਾਂ ਕਹੀਏ ਊਰਜਾ ਆਪ ਬਣਾਉਂਦਾ ਹੈ। ਆਈਸਲੈਂਡ ਦੇ ਕੋਲ ਕਾਫੀ ਜ਼ਿਆਦਾ ਜੀਓਥਰਮਲ એનર્ਜੀ ਹੈ ਜਿਸ ਨੂੰ ਇਹ ਬਿਜਲੀ ਅਤੇ ਹੀਟ ਦੇ ਵਿੱਚ ਬਦਲਦਾ ਹੈ। ਇਸ ਲਈ ਇਸ ਨੂੰ ਬਾਹਰੀ ਦੁਨੀਆ ਤੋਂ ਤੇਲ ਜਾਂ ਬਿਜਲੀ ਵਰਗੀ ਕੋਈ ਵੀ ਚੀਜ਼ ਨਹੀਂ ਲੈਣੀ ਪੈਂਦੀ। ਜਿੱਥੇ ਬਾਕੀ ਦੇਸ਼ ਵਰਲਡ ਵਾਰ 3 ਦੇ ਦੌਰਾਨ ਤੇਲ, ਕੋਲਾ ਤੇ ਬਿਜਲੀ ਦੇ ਲਈ ਤਰਸ ਰਹੇ ਹੋਣਗੇ, ਉੱਥੇ ਹੀ ਆਈਸਲੈਂਡ ਨੂੰ ਇਸ ਦੇ ਨਾਲ ਕੋਈ ਵੀ ਫਰਕ ਨਹੀਂ ਪਵੇਗਾ। ਇਹੀ ਕਾਰਨਾਂ ਕਰਕੇ ਆਈਸਲੈਂਡ ਵਰਲਡ ਵਾਰ 3 ਦੇ ਵਿੱਚ ਵੀ ਕਾਫੀ ਲੰਬੇ ਸਮੇਂ ਤੱਕ ਆਪਣੇ ਦਮ ਤੇ ਸਰਵਾਈਵ ਕਰ ਲਵੇਗਾ। ਹੁਣ ਆਖਰ ਦੇ ਵਿੱਚ ਇਹੀ ਉਮੀਦ ਕਰਦੇ ਹਾਂ ਕਿ ਇਹ ਦੁਨੀਆ ਫਿਰ ਤੋਂ ਅਜਿਹੀ ਗਲਤੀ ਨਾ ਕਰੇ ਵਰਲਡ ਵਾਰ 3 ਦੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਸਾਡੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਰਾਬਤਾ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਕਮੈਂਟ ਦੇ ਵਿੱਚ ਇੰਸਟਾਗ੍ਰਾਮ ਦਾ ਲਿੰਕ ਹੈ, ਤੁਸੀਂ ਉਸ ਨੂੰ ਜਾ ਕੇ ਉੱਥੇ ਫੋਲੋ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਧੰਨਵਾਦ।